ਅਸੀਂ ਡਰਪੋਕ ਹਾਂ, ਇਹ ਗੱਲ ਬਿਲਕੁਲ ਸਹੀ ਹੈ, ਪਰ ਕੀ ਅਸੀਂ ਮਰ ਚੁੱਕੇ ਹਾਂ? ਇਹ ਗੱਲ ਮੇਰੇ ਮਨ ਨੂੰ ਨਹੀਂ ਆਉਂਦੀ। ਡਰਪੋਕ ਬੰਦੇ ਦੀ ਹਾਲਤ ਠੀਕ ਉਸੇ ਚੂਹੇ ਵਰਗੀ ਹੁੰਦੀ ਹੈ ਜੋ ਰੋਟੀ ਦੀ ਤਲਾਸ਼ ਵਿੱਚ ਕਿਸੇ ਬੋਤਲ ਦੇ ਵਿੱਚ ਫਸ ਗਿਆ ਹੋਵੇ ਤੇ ਉਹ ਬਾਹਰ ਨਾ ਨਿਕਲ ਸਕੇ। ਪਰ ਮੈਂ ਕਈ ਚੂਹੇ ਆਪਣੀ ਨੰਗੀ ਅੱਖੀ ਬਾਰਾਂ ਦੀ ਵੀ ਦੇਖੇ ਨੇ। ਕੀ ਅਸੀਂ ਹਨੇਰੀ ਦਾ ਕੰਨ ਫੜ ਕੇ ਉਹਨੂੰ ਰੋਸ਼ਨੀ ਦੇ ਕੋਲ ਲੈ ਕੇ ਨਹੀਂ ਆ ਸਕਦੇ? ਕੀ ਅਸੀਂ ਇੱਕ ਖੂਬਸੂਰਤ ਸ਼ਾਮ ਦਾ ਇੰਤਜ਼ਾਮ ਨਹੀਂ ਕਰ ਸਕਦੇ? ਹਨੇਰਾ ਸਾਨੂੰ ਖਾ ਜਾਵੇਗਾ ਤੇ ਅਸੀਂ ਪਤਾ ਨਹੀਂ ਫਿਰ ਕਦੋਂ ਮਿਲਾਂਗੇ। ਅਸੀਂ ਡਰਪੋਕ ਹਾਂ, ਇਹ ਗੱਲ ਸਹੀ ਹੈ, ਪਰ ਕੀ ਅਸੀਂ ਮਰ ਚੁੱਕੇ ਹਾਂ? ਇਹ ਗੱਲ ਮੇਰੇ ਮੰਨਣ 'ਚ ਨਹੀਂ ਆਉਂਦੀ।